ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਸਾਰੇ ਸਰੋਤਿਆਂ ਦਾ। 40 ਪਾਸਪੋਰਟ ਸੀ ਹੋਏ ਸੀਗੇ ਜਿਹਦੇ ਵਿੱਚ ਜੀ 20 ਪਾਸਪੋਰਟ ਆਪਣੇ ਕੋਲ ਵਿਜ਼ਟਰ ਵੀਜ਼ਾ ਦੇ ਆਏ ਆ, 8 ਪਾਸਪੋਰਟ ਓਪਨ ਵਰਕ ਪਰਮਿਟ ਅਤੇ 13 ਪਾਸਪੋਰਟ ਸਟੂਡੈਂਟ ਵੀਜ਼ਾ ਨਾਲ ਸੰਬੰਧਿਤ ਆਏ ਆ। ਜਿਹੜੇ 8 ਪਾਸਪੋਰਟਸ ਓਪਨ ਦੇ, ਇਹਨਾਂ ਵਿੱਚ 3 ਪਾਸਪੋਰਟ ਉਹ ਨੇ ਜਿਹੜੇ ਆਪਦੇ ਸਪਾਊਸ ਨਾਲ ਟਰੈਵਲ ਕਰ ਰਹੇ ਆ, ਮੀਨਸ ਕਿ ਸਟੂਡੈਂਟ ਪਲੱਸ ਓਪਨ ਵਰਕ ਪਰਮਿਟ। ਅਤੇ ਜਿਹੜੇ ਵਿਜ਼ਟਰ ਦੇ ਪਾਸਪੋਰਟ ਅੱਜ ਆਏ ਆ, ਇਹਨਾਂ ਦੀ ਜੇ ਮੈਂ ਰੇਸ਼ੋ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਯੰਗਸਟਰ ਬੱਚੇ ਜਿਹੜੇ ਸਿੰਗਲ ਨੇ ਉਹਨਾਂ ਦੇ 10 ਪਾਸਪੋਰਟ ਸਾਡੇ ਕੋਲ ਰਿਸੀਵ ਹੋਏ ਆ, ਜਿਨ੍ਹਾਂ ਦੀ ਏਜ ਅਪਰੋਕਸੀਮੇਟਲੀ 95 ਬੋਰਨ ਤੋਂ ਲੈ ਕੇ, ਅਤੇ ਉਸ ਤੋਂ ਬਾਕੀ ਸਾਰੇ ਯੰਗ ਹੀ ਆ ਬੱਚੇ, 2003-04 ਤੱਕ ਦੇ ਬੋਰਨ ਹੈਗੇ ਆ। ਸੋ ਆਪਾਂ ਅੱਜ ਵਿਜ਼ਟਰ ਤੋਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ, ਕਿਰਨਵੀਰ ਕੌਰ ਦਾ ਜੀ ਪਾਸਪੋਰਟ ਪਹੁੰਚਿਆ ਆਪਣੇ ਕੋਲ, 1998 ਦੇ ਬੋਰਨ ਨੇ ਇਹ, ਵਿਜ਼ਟਰ ਵੀਜ਼ਾ ਅਪਰੂਵ ਹੋ ਕੇ ਆਇਆ ਵਾ। ਕਰਨਵੀਰ ਸ਼ਰਮਾ ਨੇ ਜੀ, ਜਿਨ੍ਹਾਂ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ, ਅਸੀਂ ਦੇਖ ਸਕਦੇ ਹਾਂ ਇਹਨਾਂ ਦਾ ਵੀ ਜਿਹੜਾ ਹੈਗਾ, ਇਹਨਾਂ ਦੀ ਵੀ ਯੰਗ ਏਜ ਆ, ਠੀਕ ਆ ਜੀ, ਤੁਸੀਂ ਇਹ ਵੀ ਚੈੱਕ ਕਰ ਸਕਦੇ ਹੋ ਇਹਨਾਂ ਦੇ ਪਾਸਪੋਰਟ। ਸੁਖਦੀਪ ਕੌਰ ਆ ਜੀ, ਵਿਜ਼ਟਰ ਵੀਜ਼ਾ ਅਪਰੂਵ ਹੋ ਕੇ ਆਇਆ। ਇਹਨਾਂ ਦੀ ਜੇ ਮੈਂ ਗੱਲ ਕਰਾਂ ਤਾਂ ਇਹਨਾਂ ਦਾ ਵੀ 2000 ਦਾ ਬੋਰਨ ਨੇ ਬੱਚਾ ਇਹ। ਬਲਦੇਵ ਸਿੰਘ ਨੇ ਜੀ, ਜਿਹਨਾਂ ਦਾ ਵਿਜ਼ਟਰ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਆਪਣੇ ਕੋਲ, ਇਹਨਾਂ ਦੀ ਜੇ ਮੈਂ ਗੱਲ ਕਰਾਂ ਤਾਂ 1995 ਬੋਰਨ ਨੇ ਇਹ। ਇਸ ਤੋਂ ਅੱਗੇ ਹੈਗਾ ਜੀ ਮਨਜੋਤ ਸਿੰਘ, 2001 ਦੇ ਬੋਰਨ ਨੇ, ਅਸੀਂ ਦੇਖ ਸਕਦੇ ਹਾਂ, ਅਤੇ ਇਹਨਾਂ ਦਾ ਵੀ ਅੱਜ ਵਿਜ਼ਟਰ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਾ। ਇਸ ਤੋਂ ਅੱਗੇ ਜੀ ਜੈਕੀਰਤ ਸਿੰਘ ਨੇ ਜੀ, ਜਿਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਿਜ਼ਟਰ ਵੀਜ਼ਾ, ਅਤੇ ਇਹਨਾਂ ਦੀ ਜੇ ਮੈਂ ਏਜ ਦੀ ਗੱਲ ਕਰਾਂ 1998 ਬੋਰਨ ਨੇ ਵੀ। ਸੋ ਅੱਗੇ ਲਾਲਜੀਤ ਸਿੰਘ ਨੇ ਜੀ, ਜਿਹਨਾਂ ਦਾ ਵਿਜ਼ਟਰ ਵੀਜ਼ਾ ਆਪਣੇ ਕੋਲ ਅਪਰੂਵ ਹੋ ਕੇ ਪਹੁੰਚਿਆ, ਇਹਨਾਂ ਦੇ ਵੀ ਯੰਗ ਏਜ ਹੀ ਆ, ਜੇ ਅਸੀਂ ਇਹਨਾਂ ਦਾ ਵੀ ਦੇਖੋਗੇ ਤਾਂ ਇਹ ਵੀ ਬੱਚੇ ਜਿਹੜੇ ਸਾਰੇ ਯੰਗ ਹੀ ਆ, ਇਹਨਾਂ ਨੇ ਆਪਣੇ ਪੇਰੈਂਟਸ ਨਾਲ ਅਪਲਾਈ ਕੀਤੇ ਸੀਗੇ, ਜਿਹਨਾਂ ਦੇ ਅੱਜ ਵੀਜ਼ਾ ਅਪਰੂਵ ਹੋ ਕੇ ਪਹੁੰਚੇ ਆ। ਅਰਸ਼ਪ੍ਰੀਤ ਨੇ ਜੀ, ਇਹਨਾਂ ਦੇ ਵੀ ਯੰਗ ਏਜ ਆ, 2000 ਤੋਂ ਬਾਅਦ ਦੇ ਬੋਰਨ ਨੇ ਵੀ। ਜਸ਼ਨਦੀਪ ਸਿੰਘ ਨੇ, 2033 ਤੱਕ ਦਾ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਆਇਆ ਵਿਜ਼ਟਰ ਦਾ, ਇਹਨਾਂ ਦੀ 2005 ਦੇ ਬੋਰਨ ਨੇ ਜੀ ਇਹ। ਅਤੇ ਇਸ ਤੋਂ ਅੱਗੇ ਹੈਗੇ ਪ੍ਰਵੇਸ਼ ਵਰਮਾ, ਇਹ ਵੀ 2000 ਦੇ ਬੋਰਨ ਨੇ, ਜਿਨ੍ਹਾਂ ਦਾ ਵੀਜ਼ਾ ਵਿਜ਼ਟਰ ਅਪਰੂਵ ਹੋ ਕੇ ਆ। ਮਿਸ ਕੇ ਸਾਰੇ ਪਾਸਪੋਰਟ ਜਿੰਨੇ ਵੀ ਆਪਣੇ ਕੋਲ ਰਿਸੀਵ ਹੋਏ ਆ, ਇਹ ਸਾਰੇ ਆਪਣੇ ਇਹਨਾਂ ਨੇ ਪੇਰੈਂਟਸ ਨਾਲ ਅਪਲਾਈ ਕੀਤਾ ਸੀ ਵਿਜ਼ਟਰ ਵੀਜ਼ਾ, ਜਿਹੜਾ ਕਿ ਅੱਜ ਅਪਰੂਵ ਹੋ ਕੇ ਪਹੁੰਚਿਆ ਵਾ। ਅੱਗੇ ਜਿਹੜੇ ਪਾਸਪੋਰਟ ਹੈਗੇ ਜੀ, ਇਹ ਪੇਰੈਂਟਸ ਹੀ ਆ, ਜਿਹੜੇ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, 2027 ਤੱਕ ਦਾ ਵੀਜ਼ਾ ਲੱਗ ਗਿਆ ਜਦੋਂ ਤੱਕ ਦਾ ਪਾਸਪੋਰਟ ਵਗੈਰਾ, 2028 ਤੱਕ ਦਾ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਜੀ, 2026 ਤੱਕ ਦਾ ਵੀਜ਼ਾ ਅਪਰੂਵ ਹੋਇਆ, 2032 ਦੇ 9ਵੇਂ ਮਹੀਨੇ ਤੱਕ ਦਾ ਵੀਜ਼ਾ ਅਪਰੂਵ ਹੋਇਆ ਜੀ, 2033 ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਆਪਣੇ ਕੋਲ, ਇਹ ਵੀ 2032 ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਜੀ, 2025 ਤੱਕ ਦਾ ਵੀਜ਼ਾ ਇਹਨਾਂ ਦਾ ਅਪਰੂਵ ਹੋਇਆ ਵਾ, 2029 ਤੱਕ ਦੇ ਵੀਜ਼ੇ ਅਗਲੇ ਅਪਰੂਵ ਹੋਏ ਆ ਦੋ, ਅਤੇ ਲਾਸਟ ਪਾਸਪੋਰਟ ਆ ਜੀ 2031 ਤੱਕ ਦਾ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਆਇਆ ਵਾ। ਸੋ ਇਹ ਸਾਰੇ ਵਿਜ਼ਟਰ ਵੀਜ਼ਾ ਦੇ ਪਾਸਪੋਰਟ ਸੀਗੇ, 20 ਪਾਸਪੋਰਟ ਆਪਣੇ ਕੋਲ ਸੀਗੇ, 10 ਜਿਹੜੇ ਸੀਗੇ ਯੰਗ ਬੱਚਿਆਂ ਦੇ ਆ, ਅਤੇ 10 ਪਾਸਪੋਰਟ ਜਿਹੜੇ ਇਹਨਾਂ ਦੇ ਪੇਰੈਂਟਸ ਦੇ ਸੀਗੇ। ਸੋ ਅੱਗੇ ਜਿਹੜੇ ਹੈਗੇ ਜੀ ਵਰਕਰ ਕੈਟਾਗਰੀ ਆ, 2024 ਤੱਕ ਦਾ ਵੀਜ਼ਾ ਇਹਨਾਂ ਦਾ ਅਪਰੂਵ ਹੋ ਕੇ ਆ, ਮਨਪ੍ਰੀਤ ਸਿੰਘ ਦਾ। ਦਰਸ਼ਨ ਸਿੰਘ ਨੇ ਜੀ, ਜਿਹਨਾਂ ਦਾ 2026 ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਆਪਣੇ ਕੋਲ ਓਪਨ ਵਰਕ ਪਰਮਿਟ। ਸ਼ਿੰਦਰਪਾਲ ਸਿੰਘ ਨੇ ਜੀ, 2027 ਤੱਕ ਦਾ ਵੀਜ਼ਾ ਇਹਨਾਂ ਦਾ ਅਪਰੂਵ ਹੋ ਕੇ ਆਇਆ। ਪ੍ਰਦੀਪ ਸਿੰਘ ਨੇ ਜੀ, ਜਿਹਨਾਂ ਦਾ 2026 ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਾ। ਰਣਜੀਤ ਸਿੰਘ ਨੇ ਜੀ, 2025 ਤੱਕ ਦਾ ਵੀਜ਼ਾ ਇਹਨਾਂ ਦਾ ਅਪਰੂਵ ਹੋ ਕੇ ਆਇਆ ਆਪਣੇ ਕੋਲ। ਲਖਵੀਰ ਸਿੰਘ ਨੇ ਜੀ, ਜਿਹਨਾਂ ਦਾ 2025 ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਾ। ਸਰਬਜੀਤ ਸਿੰਘ ਨੇ ਜੀ, 2026 ਤੱਕ ਦਾ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਆਇਆ ਆਪਣੇ ਕੋਲ। ਸ਼ਿੰਦਰਪਾਲ ਸਿੰਘ ਨੇ ਜੀ, 2024 ਦੇ ਦਸੰਬਰ ਮਹੀਨੇ ਤੱਕ ਦਾ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ। ਐਂਡ ਲਾਸਟ 'ਤੇ ਹੈਗੇ ਸੁਖਪ੍ਰੀਤ ਸਿੰਘ, ਜਿਹਨਾਂ ਦਾ ਵੀਜ਼ਾ 2027 ਤੱਕ ਦਾ ਅਪਰੂਵ ਹੋ ਕੇ ਪਹੁੰਚਿਆ ਵਾ। ਸੋ ਇਹ ਵੀਜ਼ਾ ਉਹਨੇ ਟਾਈਮ ਦਾ ਹੀ ਵੈਲਿਡ ਹੁੰਦਾ ਜਿੰਨੇ ਟਾਈਮ ਦਾ ਸਪਾਊਸ ਜਿਹੜਾ ਕੈਨੇਡਾ ਦੇ ਵਿੱਚ ਪੜ੍ਹ ਰਿਹਾ, ਜਾਂ ਜਿਨ੍ਹਾਂ ਦੇ ਨਾਲ ਟਰੈਵਲ ਕਰ ਰਹੇ ਆ ਉਹਨਾਂ ਦਾ ਜਿੰਨੇ ਟਾਈਮ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਹੋਵੇ। ਨੈਕਸਟ ਹੈਗੇ ਜੀ ਸਟੂਡੈਂਟ ਵੀਜ਼ਾ। ਸਟੂਡੈਂਟ ਵੀਜ਼ਾ ਸੁਖਪ੍ਰੀਤ ਕੌਰ ਨੇ ਜੀ, 2027 ਤੱਕ ਦਾ ਵੀਜ਼ਾ ਅਪਰੂਵ ਹੋ ਕੇ ਆਇਆ ਇਹਨਾਂ ਦਾ। ਨੈਕਸਟ ਪਾਸਪੋਰਟ ਹੈਗਾ ਜੀ ਰਣਬੀਰ, ਜਿਨ੍ਹਾਂ ਦਾ 2027 ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਾ। 2026 ਤੱਕ ਦਾ ਵੀਜ਼ਾ ਜੀ ਅਵਿਕਾਸ਼ ਸਿੰਘ ਦਾ। ਨੈਕਸਟ ਦੇਖ ਸਕਦੇ ਗੁਰਵੀਰ ਸਿੰਘ ਆ ਜੀ, 2025 ਤੱਕ ਦਾ ਵੀਜ਼ਾ ਲੱਗ ਗਿਆ ਇਹਨਾਂ ਦਾ ਵੀ ਦਸੰਬਰ ਮਹੀਨੇ ਤੱਕ ਦਾ। ਗੁਰਜੀਤ ਸਿੰਘ ਜੀ, 2027 ਤੱਕ ਦਾ ਦਸੰਬਰ ਮਹੀਨੇ ਦਾ ਵੀਜ਼ਾ ਲੱਗ ਗਿਆ ਇਹਨਾਂ ਦਾ। ਅੱਗੇ ਹੈਗੇ ਤਰਨਪ੍ਰੀਤ ਸਿੰਘ, 2027 ਦੇ ਦਸੰਬਰ ਮਹੀਨੇ ਤੱਕ ਦਾ ਵੀਜ਼ਾ ਲੱਗ ਗਿਆ ਇਹਨਾਂ ਦਾ ਵੀ। ਆਕਾਸ਼ਦੀਪ ਸਿੰਘ ਨੇ ਜੀ, 2027 ਤੱਕ ਦਾ ਵੀਜ਼ਾ ਲੱਗ ਗਿਆ 9ਵੇਂ ਮਹੀਨੇ ਤੱਕ ਦਾ ਇਹਨਾਂ ਦਾ। ਪਰਮਜੋਤ ਸਿੰਘ ਨੇ ਜੀ, 2025 ਤੱਕ ਦਾ ਇਹਨਾਂ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਆਪਣੇ ਕੋਲ। ਨੈਕਸਟ ਹੈਗੇ ਜੀ ਅਨਮੋਲਜੀਤ ਸਿੰਘ, ਜਿਹਨਾਂ 2025 ਦੇ 9ਵੇਂ ਮਹੀਨੇ ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਾ। ਕਿਰਨਪ੍ਰੀਤ ਕੌਰ ਆ ਜੀ, 2025 ਦੇ ਦਸੰਬਰ ਮਹੀਨੇ ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਾ। ਭਗਵੰਤ ਸਿੰਘ ਨੇ ਜੀ, ਜਿਹਨਾਂ 2025 ਦੇ ਦਸੰਬਰ ਮਹੀਨੇ ਤੱਕ ਦਾ ਵੀਜ਼ਾ ਅਪਰੂਵ ਹੋ ਕੇ ਆਇਆ। ਐਂਡ ਲਾਸਟ ਪਾਸਪੋਰਟ ਹੈਗਾ ਜੀ ਮਨਦੀਪ ਕੌਰ, ਜਿਹਨਾਂ ਦਾ 2027 ਦੇ ਦਸੰਬਰ ਮਹੀਨੇ ਤੱਕ ਦਾ ਵੀਜ਼ਾ ਅਪਰੂਵ ਹੋ ਕੇ ਪਹੁੰਚਿਆ ਵਾ। ਸੋ ਇਹ ਸਾਰੇ ਸਟੂਡੈਂਟ ਵੀਜ਼ਾ ਦੇ ਪਾਸਪੋਰਟ ਸੀਗੇ। ਅੱਜ ਕੱਲ੍ਹ ਜਿਵੇਂ ਜਦੋਂ ਤੋਂ ਗੌਰਮੈਂਟ ਨੇ GIC ਦੀ ਜਿਹੜੀ ਅਮਾਊਂਟ ਆ ਵਧਾਈ ਆ ਕਿ 1 ਜਨਵਰੀ ਤੋਂ
ਜਿਹੜੇ ਬੱਚੇ ਐਪਲੀਕੇਸ਼ਨ ਅਪਲਾਈ ਕਰਨਗੇ ਉਹਨਾਂ ਦੀ ਜਿਹੜੀ ਅਮਾਊਂਟ ਆ ਇਹਨਾਂ ਨੇ ਡਬਲ ਕਰ ਦਿੱਤੀ ਆਲਮੋਸਟ। ਸੋ ਉਹਦੇ ਕਰਕੇ ਕਾਫੀ ਜ਼ਿਆਦਾ ਰਸ਼ ਪਿਆ ਸਟੂਡੈਂਟ ਵੀਜ਼ਾ ਨੂੰ ਲੈ ਕੇ। ਸੋ ਹਜੇ ਵੀ ਕੁਝ ਕਾਲਜ ਅਵੇਲੇਬਲ ਆ ਜਿੱਥੇ ਅਸੀਂ ਬਹੁਤ ਛੇਤੀ ਆਫ ਲੈਟਰ ਲੈ ਕੇ ਆਪਣਾ ਕੇਸ ਅਪਲਾਈ ਕਰ ਸਕਦੇ ਹਾਂ। ਸੋ ਕਿਸੇ ਵੀ ਤਰੀਕੇ ਦੀ ਜਾਣਕਾਰੀ ਚਾਹੀਦੀ ਹੈ ਤਾਂ ਸਾਡੇ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।